Never! Never ever! क्या बात? करने की कोशिश तो करें। क्या बात है? मैं आपका इंटरव्यू करना चाहती हूँ। करो, मैं की कीता, करो इंटरव्यू मेरा। मेरा इंटरव्यू मैं सामा हूँ। इंटरव्यू चाह पकौड़ी मैंने आती नहीं जिंदगी में कुत्ता नहीं मारी कल इंटरव्यू मेरा देखिए आप अपनी डैडी की इतनी खिदमत करते हैं इस वजह से आप इंटरव्यू करना चाहते हैं ओह करो बाबा इंटरव्यू टैंक अखबार में काम करते हो जी जी इंटरव्यू अच्छा अरे इस मुल्क कुछ करता हूं पूछते नहीं जरा कुछ नहीं करता वो इंटरव्यू करो इंटरव्यू काम करो अच्छा इंटरव्यू करो इंटरव्यू मेरा ये बताइए कि पाकिस्तान छोड़ते ही इंडिया में रहना क्यों पसंद करते हैं इतने कोई इज्जत नहीं करता हर बता मजाक करते थे इन्हें सारा पिछुआया मैं गवर्नमेंट में टांगे बैठ लगा और कोचवान मेरे को कहता कहता भाई जी पिछों की बैठो घोड़ा डरन दे इतने बंदा इतने जीन नहीं देते हर बंदा मजाक करता ही थे हर गलत नौकर से बंदा खड़ोता था चुगता करने वाला चंगा भला मैं चंगा भला कोर्ट पाया मैं होटल बनाया मैं कहा रोटी लिया कहना मैं कलमा सुना हाँ भाई इंटरव्यू अच्छा आप ये बताएं आपको कभी इश्क हुआ इश्क मैं नहीं मानता ना चीजा नहीं मेरे ना किने करना इश्क किने अपनी मौत को वाई देनी है इश्क इश्क मैं नहीं मानता कोई भी लड़का मर गया कोई डूब के मर गया इश्क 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 ना किसी और तो इश्क कर दिए जाए अपने खावन ना मोटरसाइकिल से बैग पिछले को अमरूद फल लगे इश्क इश्क एक बार मेरी एक कुड़ी ने किया मैं क्या मैं क्या आप मुझे बड़ी अच्छी लगती है अगो भी कहती आप भी अच्छे लगते हैं मैं तो पहले यकीन ही ना आवे मैं कुछ पागल हो गई नहीं हुई आप अच्छी लगती है वो मैंने कहा मेरा मजाक करनी थी मैं कहा मेरा इश्क करनी थी मैंने कहा आप चाय पे कल 6 बजे मैं बड़ा खुश मैं मुंह धोता 5 बजे मुंह धोता मैं लोशन लाया मुंह से क्रीम लाई फिर लोशन लाया फिर क्रीम लाई मेरे मुंह से इन्नी तय जमती मैं तैयार हो गया फुल मैं मेरे देख सी मैं कहा जिन्हें फुरमा चौदह उनकी होगा वो कुड़ी दिया भैन कहानी भाई जान यहाँ बैठे ये केक खाए ये चाय लेना मैं क्या इंजी होगा मैं अंदर बढ़िया चार भरा मुंह फुला के बैठे मैंने वेख दिया कहते अपनी भैन को आवाज दी तस्वीर आओ मुंडा वो कहती आओ कहते फल ले तू लम्या पा के वह मारिया मैं वह मारिया हर भराक में तेन पता नहीं साड़ी भैन और तेन पता नहीं साड़ी भैन मैं क्या भाई जान ताड़ी भैन तो मेरी भी भैन मैं जानते हो कर मैं दस के भी नहीं आया इश्क इश्क ये बताएं आपको गुरुकार कौन सा पसंद है मैं आप आपको गाने आते जद तक मेरे साविच साने प्यार मेरा ये मान रवेगा दुनिया बदले तू ना बदली है तेरा एहसान रवेगा प्यार मेरा ये मान रवेगा जब तक साजन तू होवेगा दिल गम तो अनजान रवेगा प्यार मेरा ईमान रवेगा क्या कह रहे आप तो बहुत अच्छा गाते हैं गाना नहीं राजपूत जो ਬਸ
ਸੀਰ ਕਿੱਥੇ ਆ ਅੱਬਾ ਜੀ ਮੈਂ ਸਰਾਣੇ ਵਾਲਾ ਆ ਹਾਏ ਓਏ ਹਮੀਦ ਕਿੱਥੇ ਆ ਅੱਬਾ ਜੀ ਮੈਂ ਆਵਾ ਉਹ ਸਾਰੇ ਇੱਥੇ ਜੇ ਦੁਕਾਨ ਕਿਤੇ ਖੋਲਣੀ ਆ ਛੁੱਟੀ ਨਹੀਂ ਕਰਦੇ ਇਸ ਕੋਲੋਂ ਮੈਂ ਖੁਸ਼ ਹਾਂ ਛੁੱਟੀ ਨਹੀਂ ਕਰਦੇ ਕੋਈ ਕੋਈ ਹੁੰਦਾ ਵੀ ਸਾਰਿਆਂ ਨੂੰ ਬਦਨਾਮ ਕਰਾਇਆ ਮੇਰਾ ਜੀ ਆਸ ਨਹੀਂ ਸਲੀਮ ਸ਼ੇਖ ਉਹ ਵੀ ਇਹੋ ਜਿਹਾ ਉਹਨੇ ਸਾਨੂੰ ਕਦੀ ਕੁਝ ਖਵਾਇਆ ਨਹੀਂ ਅਸੀਂ ਸਾਰੇ ਯਾਰਾਂ ਨੇ ਕਿਹਾ ਯਾਰ ਅਸੀਂ ਰੋਜ਼ ਇਹਨੂੰ ਕੁਛ ਨਾ ਕੁਛ ਖਵਾਉਂਦੇ ਆ ਇਹ ਕਦੀ ਕੁਝ ਖਵਾਉਂਦਾ ਹੀ ਨਹੀਂ ਅਸੀਂ ਕਿਹਾ ਸ਼ੇਖ ਸਾਹਿਬ ਤੁਸੀਂ ਕਦੀ ਕੁਝ ਖਵਾਇਆ ਨਹੀਂ ਕਹਿੰਦਾ ਮੇਰੇ ਘਰ ਪੁੱਤਰ ਹੋ ਲੈਂਦੇ ਜੋ ਮਰਜ਼ੀ ਖਾਣਾ ਲੋ ਜੀ ਇਹਨਾਂ ਦਾ ਕਰਨਾ ਉਹਦੇ ਘਰ ਪੁੱਤਰ ਹੋਇਆ ਅਸੀਂ ਸਾਰੇ ਦੋਸਤ ਗਏ ਸੀ ਦਰਵਾਜ਼ਾ ਖੜਕਾਇਆ ਅਸੀਂ ਕਿਹਾ ਸ਼ੇਖ ਸਾਹਿਬ ਤੁਸੀਂ ਕਹਿੰਦੇ ਜੋ ਮਰਜ਼ੀ ਖਾਣਾ ਤੇ ਬਾਰੀ ਜੇ ਮੂੰਹ ਕੱਢ ਕਹਿੰਦੇ ਜਾ ਜੋ ਮਰਜ਼ੀ ਖਾਓ ਤਾਂ ਰੁਕਿਆ ਅਸੀਂ ਆ ਗਏ ਚੁੱਪ ਕਰਕੇ ਅਸੀਂ ਕਰਨਾ ਸੀ ਅਸੀਂ ਜੋ ਮਰਜ਼ੀ ਖਾਣਾ ਸੀ ਰਾਹ ਚ ਖਾਦੇ ਕੁਛ ਨਾ ਸੀ ਹਾਂ ਅੱਛਾ ਆਪ ਇਹ ਬਤਾਏ ਹਾਂਜੀ ਕੀ ਬਤਾਉਂ ਕੀ ਆਪ ਦਾ ਪਸੰਦੀਦਾ ਲਤੀਫਾ ਕੌਣ ਸੀ ਉਹ ਲਤੀਫਾ ਇਹ ਕੋਈ ਸਵਾਲ ਨਹੀਂ ਲਤੀਫਾ ਸੁਣਾਵਾ ਮੈਂ ਹੁਣ ਦੇ ਮੈਂ ਗਿਆ ਤਾਂ ਲਤੀਫਾ ਸੁਣਾਉਣ ਆਇਆ ਤੇ ਮੈਂ ਦੋ ਬੰਦੇ ਆਪਸ ਚ ਗੱਲਾਂ ਕਰਨ ਦੇ ਕਹਿੰਦੇ ਯਾਰ ਤੇਰਾ ਵਿਆਹ ਸੀ ਕਹਿੰਦਾ ਮੇਰੇ ਤਿੰਨ ਵਿਆਹ ਸੀ ਕਹਿੰਦਾ ਫੇਰ ਕਹਿੰਦਾ ਤਿੰਨੇ ਮਰ ਗਿਆ ਕਹਿੰਦਾ ਹੈ ਉਹ ਕਿਸ ਤਰ੍ਹਾਂ ਕਹਿੰਦਾ ਪਹਿਲੀ ਤਾਂ ਮਰ ਗਈ ਜ਼ਹਿਰ ਪੀ ਕੇ ਕਹਿੰਦਾ ਦੂਸਰੀ ਕਹਿੰਦਾ ਦੂਸਰੀ ਜ਼ਹਿਰ ਪੀ ਕੇ ਕਹਿੰਦਾ ਤੀਸਰੀ ਕਹਿੰਦਾ ਤੀਸਰੀ ਫਿਰ ਮੈਂ ਡਾਂਗਾ ਮਾਰਦਾ ਮਾਰਦਾ ਕਹਿੰਦਾ ਕਿਉਂ ਉਹ ਕਹਿੰਦਾ ਜ਼ਹਿਰ ਹੀ ਪੀਂਦੀ ਆਪਣੇ ਦੂਸਰੇ ਸਾਥੀ ਨੂੰ ਕਹਿੰਦਾ ਕਹਿੰਦਾ ਤੇਰਾ ਵਿਆਹ ਸੀ ਕਹਿੰਦਾ ਮੇਰੇ ਦੋ ਵਿਆਹ ਸੀ ਕਹਿੰਦਾ ਫਿਰ ਕਹਿੰਦਾ ਪਹਿਲੀ ਤੇ ਹੋ ਗਈ ਅੱਲਾ ਨੂੰ ਪਿਆਰੀ ਕਹਿੰਦਾ ਦੂਸਰੀ ਕਹਿੰਦਾ ਦੂਸਰੀ ਇੱਕ ਹਮਸਾਇਆ ਸੀ ਉਹ ਪਿਆਰੀ ਹੋ ਗਈ ਹਾਂ ਮੈਂ ਸਹੀ ਸਾਰੇ ਵਾਪਰ ਅੱਛਾ ਕੋਈ ਹੋਰ ਲਤੀਫਾ ਆ ਜਾ ਕੋ ਫਿਰ ਲਤੀਫਾ ਫਿਰ ਲਤੀਫਾ ਹਾਂ ਭਾਈ ਇੱਕ ਸਰਦਾਰ ਜੀ ਆ ਰਹੇ ਸੀ ਬੜਾ ਅਮੀਰ ਸੀ ਸਿੱਖ ਨਾ ਬੜਾ ਅਮੀਰ ਸੀ ਸਿੱਖ ਜਾ ਰਿਹਾ ਨਾ ਡਰਾਈਵਰ ਬੈਠਾ ਸਰਦਾਰ ਜੀ ਬੈਠੇ ਜਾ ਰਹੇ ਅਚਾਨਕ ਗੱਡੀ ਰੁਕ ਗਈ ਉਹ ਸਰਦਾਰ ਜੀ ਆਪਣੇ ਡਰਾਈਵਰ ਨੂੰ ਪੁੱਛਦੇ ਉਹ ਕੀ ਹੋਇਆ ਕਹਿੰਦਾ ਸਰਦਾਰ ਜੀ ਪੈਟਰੋਲ ਮੁੱਕ ਗਿਆ ਸਰਦਾਰ ਜੀ ਕਹਿੰਦੇ ਓਹੋ ਚੱਲ ਪਛਾਣ ਮੋੜ ਲੈ ਯਾਰੋ ਇੱਕ ਹੋਰ ਸੁਣਾਉਣਾ ਵਾ ਇੱਕ ਨਾ ਰਾਜ ਸੀ ਰਾਜ ਦਾ ਰਾਜ ਮਜ਼ਦੂਰ ਨਹੀਂ ਹੁੰਦੇ ਨਵਾਂ ਨਵਾਂ ਰਾਜ ਹੈਗਾ ਸੀ ਉਹ ਕਿਸੇ ਦਾ ਮਕਾਨ ਬਣਾ ਲਿਆ ਕਮਰਾ ਬਣਾ ਲਿਆ ਉਹਨੇ ਨਾ ਤਿੰਨ ਕੰਨਾਂ ਸਹੀ ਬਣੀ ਗਈਆਂ ਇੱਕ ਕੰਨ ਬਾਹਰ ਨੂੰ ਕਰਤੀ ਬਾਹਰ ਨੂੰ ਰੱਖਦੀ ਉਹ ਜਦੋਂ ਗਾਰਡਰ ਰੱਖਣਾ ਹੈਗਾ ਗਾਰਡਰ ਗਾਰਡਰ ਇੰਨਾ ਛੋਟਾ ਹੋ ਗਿਆ ਕੰਨ ਬਾਹਰ ਨੂੰ ਸੀ ਉੱਤੋਂ ਨਾ ਠੰਡ ਮੁੱਕ ਕਰਕੇ ਘਰ ਵਾਲੇ ਨੂੰ ਕਹਿੰਦਾ ਲੋ ਜੀ ਤੁਹਾਨੂੰ ਮੁਬਾਰਕ ਹੋਵੇ ਉੱਤੋਂ ਜਗ੍ਹਾ ਵੱਧ ਗਈ ਜੇ ਇੱਕ ਹੋਰ ਸੁਣਾਵਾ ਇੱਕ ਨਾ ਬੰਦਾ ਡਾਕਟਰ ਦੁਕਾਨ ਤੇ ਜਾਂਦਾ ਇਲਾਜ ਕਰਾਉਣ ਵਾਸਤੇ ਤੇ ਡਾਕਟਰ ਦੁਕਾਨ ਦੇ ਨਾ ਤਿੰਨ ਦਰਵਾਜ਼ੇ ਹੁੰਦੇ ਨੇ ਇੱਕ ਤੇ ਲਿਖਿਆ ਹੁੰਦਾ ਇਹ 50 ਰੁਪਏ ਫੀਸ ਇੱਕ ਤੇ ਲਿਖਿਆ ਹੁੰਦਾ 100 ਰੁਪਏ ਫੀਸ ਇੱਕ ਤੇ ਲਿਖਿਆ ਹੁੰਦਾ ਫ੍ਰੀ ਉਹ ਕਹਿੰਦਾ ਗਰੀਬ ਆਦਮੀ ਫ੍ਰੀ ਕਰਾਉਣੇ ਉਹ ਫ੍ਰੀ ਵਾਲਾ ਦਰਵਾਜ਼ਾ ਖੋਲਦਾ ਅੱਗੋਂ ਗਲੀ ਆ ਗਈ ਉੱਪਰ ਉਹ ਆਪਣੇ ਘਰ ਪਹੁੰਚ ਜਾਂਦਾ ਸ਼ੇਰ ਯਾਦ ਆਇਆ ਕੀ ਲਿਖਿਆ ਕਿਸੇ ਨੇ ਇਹ ਲਿਖਦੇ ਲੋਕੀ ਨੇ ਮੈਂ ਨਹੀਂ ਲਿਖਦਾ ਸਹੀ ਕਹਿੰਦਾ ਮੇਰੇ ਕੋਲ ਪੜ੍ਹਿਆ ਨਹੀਂ ਜਾਂਦਾ ਇਹ ਲੋਕੀ ਲਿਖਦੇ ਨੇ ਆ ਕੀ ਲਿਖਿਆ ਉੱਚੇ ਸਰ ਉੱਪਰ ਬੈਠ ਕੇ ਬੁਲਬੁਲ ਨੇ ਦੀ ਸਦਾ ਯੂਸਫ ਯੂ ਆਰ ਨਾ ਯੂਸਫ ਯੂ ਆਰ ਨਾ ਉਹ ਅੱਗੇ ਮੈਨੂੰ ਕਹਿੰਦਾ ਮੈਂ ਤੇਰੇ ਤੇ ਕੇਸ ਕਰ ਦਾਂਗਾ ਤੋ ਕੀ ਕਹਿ ਰਹਾ ਥਾ ਮੈਂ ਕਿਸ ਮੋੜ ਪਰ ਪਹੁੰਚੇ ਥੇ ਹਮ ਉੱਚੇ ਸਰ ਉੱਪਰ ਬੈਠ ਕੇ ਬੁਲਬੁਲ ਨੇ ਦੀ ਸਦਾ ਸੁਣਿਆ ਕੁੜੀ ਨੇ ਖੜਕਾ ਸਤਾ ਅੰਦਰ ਆ ਮੈਂ ਤਾਂ ਆਪਣੇ ਡੈਡੀ ਕੋ ਦੇਖ ਲੂ ਡੈਡੀ ਕੋ ਮੈਂ ਫਿਰ ਮਿਲੇਂਗੇ ਜ਼ਿੰਦਗੀ ਨਹੀਂ ਤੋ ਫਿਰ ਮਿਲੇਂਗੇ ਇਨਸਾਨ ਜ਼ਿੰਦਾ ਹੋ ਤੋ ਮਿਲ ਹੀ ਜਾਤਾ ਹੈ